जुगो जुग अटल, जबर तख्तां दे मालक, तन तन साहिब श्री गुरु ग्रंथ साहिब महाराज जी दे पावन चरणा कमलों जुड़ बैठी गुरु प्यारी, गुरु सत्कारी, गुरु का खास रूप सा संगत जीओ। आप सारिया ही संगतां बड़भागी हो, तनता दे पात्र हो, जो हर रोज अमृत वेले नूं मुख रख के सतगुरां दे पावन चरणा कमलों विच हाजरियां लवा के जिंदगी दे समय अते सवासां नूं सफले बनाउण दा यतन कर रहे हां। तुरकी बाणी आई तिन सगली चिंत मिटाई, दयाल पुरख मेहरबाना हर नानक साच बखाना। तुरों दरगाहो अकाली बाणी दे विच्चों, रब्बी बाणी दे विच्चों जो गुरु साहिब सानू हुक्मनामे दी दात बख्शिश करदे ने, आपां हर रोज बाणी नूं पढ़दे हाँ, विचारदे हाँ, समझण दा यतन करदे हाँ ताकि साढ़े कलयुगी जीवां दा इस भवसागर समुंदर तों पार उतारा हो जावे। आओ अज दा श्री मुखवाक साहिब समझण तों पहलां जिन्ने भी शरीर आपां गुरदेव जीआं दे चरणां विच बैठे हाँ जां जिन्ने भी शरीर घरां दे विच बैठ के सुरत करके गुरु शब्द दे नाल जुड़े ने, मन की पवित्रता वास्ते, एकाग्रता वास्ते आपां सारे ही रल मिल के सतगुरां की बख्शिश दोहराइए। कोई भी रसना वांझी ना रहे, इको बार कहन ते सारी संगत प्रेम ते सत्कार नाल आखो जी वाहे गुरु जी का खालसा, वाहे गुरु जी की फतेह। अज का जो अमृत वेले का श्री हुक्मनामा साहिब है, भगत रविदास जी की रसना तो उचारिया होया शब्द सोरठ राग दे विच 657 अंग के उपर भगत रविदास जी का अज का हुक्मनामा साहिब सुभाईमान है, प्रारंभ हो रहा है। आओ भगत रविदास जी सानू समस्त जीवन नू की उपदेश दे रहे ने, आज दे हुक्मनामे दे विच कैसा ज्ञान दे रहे ने। आओ सब नालों पहला गुरु साहिब जी दी बाणी नू आपां सरवण करिए जी। राग सोरठ बाणी भगत रविदास जी की, एक ओंकार सतगुर प्रसाद, जब हम होते तब तू नाही, अब तू ही मैं नाही। भगत रविदास जी का जिहड़ा ये शब्द है, मंगला चरण उचार के भगत जी कहिंदे ने जब हम होते तब तू नाही। हे मालक जी, जिन्ना समा साडे अंदर हंगता होमै माण हंकार सी, उन्ना समा तुसी सानू नजर नहीं आए, सानू दर्शन नहीं दिते, क्योंकि ये सुभाविक ही गल सच है, जिन्ना समा बंदे दे अंदर होमै माण हंकार हंगता हुंदी है उन्ना समा भावें परमात्मा साढ़े अंदर ही वसदा है, होमै दे कारण हंगता दे कारण वो परमात्मा सानू नज़र नहीं आता। साढ़े ते परमात्मा दे विचार विचकार होमै दा परदा, होमै दा दरवाजा लग्या होया है। ते जिस वक्त ये होमै दा दरवाजा, होमै दा परदा
ਪਾਸੇ ਹੋਵੇਗਾ ਸਾਨੂੰ ਉਹ ਪਰਮਾਤਮਾ ਦੇ ਦੀਦਾਰੇ ਹੋਣਗੇ। ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਭਗਤ ਰਵਿਦਾਸ ਜੀ ਕਹਿੰਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀਂ, ਅਬ ਤੂੰ ਹੀ ਮੈਂ ਨਾਹੀਂ। ਕਹਿੰਦੇ ਮਾਲਕ ਜੀ, ਜਿੰਨਾ ਸਮਾਂ ਹਉਮੈ ਸੀ ਸਾਡੇ ਅੰਦਰ, ਮਾਣ ਹੰਕਾਰ ਸੀ, ਕਿਉਂਕਿ ਬੰਦੇ ਨੂੰ ਸਾਰੀ ਜ਼ਿੰਦਗੀ ਆਪਣੇ ਸਰੀਰ ਦਾ ਹੀ ਮਾਣ ਹੁੰਦਾ ਹੈ, ਆਪਣੇ ਸਰੀਰ ਦਾ ਹੀ ਗਰਬ ਹੁੰਦਾ ਹੈ। ਇਹ ਸੱਚ ਮੰਨ ਕੇ ਬੈਠ ਜਾਂਦਾ ਵੀ ਇਹ ਸਰੀਰ ਮੇਰਾ ਹੈ, ਮੈਂ ਫਲਾਣੇ ਦਾ ਪੁੱਤ ਹਾਂ, ਫਲਾਣੇ ਦੀ ਧੀ ਹਾਂ, ਫਲਾਨਾ ਸਿਉਂ ਮੇਰਾ ਨਾਮ ਹੈ, ਫਲਾਨੀ ਜਗ੍ਹਾ ਤੇ ਮੇਰਾ ਘਰ ਹੈ। ਸਾਰੀ ਜ਼ਿੰਦਗੀ ਮੈਂ ਮੇਰੀ ਦੇ ਵਿੱਚ ਹੀ ਫਸਿਆ ਰਹਿੰਦਾ ਨਾ ਬੰਦਾ। ਤੋ ਭਗਤ ਰਵਿਦਾਸ ਜੀ ਕਹਿੰਦੇ, ਜਿੰਨਾ ਸਮਾਂ ਪਾਤਸ਼ਾਹ ਜੀ ਸਾਡੇ ਅੰਦਰ ਇਹ ਮੈਂ ਮੇਰੀ ਤੇ ਹੰਗਤਾ ਸੀ ਵੀ ਇਹ ਸਰੀਰ ਮੇਰਾ ਹੈ, ਮੇਰਾ ਨਾਮ ਫਲਾਨਾ ਸਿਉਂ ਹੈ, ਮੈਂ ਫਲਾਣੇ ਦਾ ਪੁੱਤ ਹਾਂ, ਜਿੰਨਾ ਸਮਾਂ ਇਹ ਗੱਲਾਂ ਸਾਡੇ ਜਿਹਨ ਦੇ ਵਿੱਚ ਸੀ, ਉਹਨਾਂ ਸਮਾਂ ਪਰਮਾਤਮਾ ਜੀ ਤੁਹਾਡੇ ਦਰਸ਼ਨ ਨਹੀਂ ਹੋਏ। ਤੋ ਭਗਤ ਰਵਿਦਾਸ ਜੀ ਕਹਿੰਦੇ, ਅਬ ਤੂੰ ਹੀ ਮੈਂ ਨਾਹੀਂ ਦਾਤਾ ਜੀ, ਜਦੋਂ ਤੁਹਾਡੇ ਦਰਸ਼ਨ ਹੋ ਗਏ, ਹੰਗ ਤਾਂ ਹਉਮੈ ਖਤਮ ਹੋ ਗਈ, ਅੰਦਰੋਂ ਤੁਹਾਡੇ ਦਰਸ਼ਨ ਹੋ ਗਏ, ਹੁਣ ਮਨ ਦੇ ਵਿੱਚ ਹਉਮੈ ਨਹੀਂ ਆਉਂਦੀ, ਹੰਗਤਾ ਰੂਪੀ ਹੰਕਾਰ ਨਹੀਂ ਆਉਂਦੀ ਸਾਡੇ ਅੰਦਰ, ਕਿਉਂਕਿ ਜਦੋਂ ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਸਾਨੂੰ ਨਜ਼ਰ ਆਉਣ ਲੱਗ ਗਿਆ ਨਾ, ਭਾਵੇਂ ਵਸਦਾ ਸਾਡੇ ਅੰਦਰ ਹੀ ਹੈ, ਪਰ ਇੱਕ ਹਉਮੈ ਦਾ ਕਿਣਕਾ ਜਿੰਨਾ ਸਮਾਂ ਬੰਦੇ ਦੇ ਅੰਦਰ ਹੁੰਦਾ, ਉਹ ਅੰਦਰ ਵਸਦਾ ਪਰਮਾਤਮਾ ਹੀ ਸਾਨੂੰ ਨਜ਼ਰ ਨਹੀਂ ਆਉਂਦਾ। ਇਸੇ ਕਰਕੇ ਵਿਦਵਾਨਾਂ ਨੇ ਕਿਹਾ, ਇਹ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਜਿੰਨਾ ਸਮਾਂ ਉਹ ਹੰਕਾਰ ਦੀ ਅੱਖ ਸਾਡੇ ਅੰਦਰ ਹੈ, ਉਹਨਾਂ ਸਮਾਂ ਪਰਮਾਤਮਾ ਦੇ ਦੀਦਾਰੇ ਨਹੀਂ ਹੋਣੇ ਸਾਨੂੰ। ਭਗਤ ਜੀ ਕਹਿੰਦੇ, ਅਬ ਤੂੰ ਹੀ ਮੈਂ ਨਾਹੀਂ ਦਾਤਾ ਜੀ, ਤੁਹਾਡੀ ਕਿਰਪਾ ਦੇ ਨਾਲ ਹਉਮੈ ਹੰਗਤਾ ਅੰਦਰੋਂ ਖਤਮ ਹੋ ਗਈ, ਹੁਣ ਤੁਸੀਂ ਅੰਦਰ ਵਸਦੇ ਨਜ਼ਰ ਆਉਣ ਲੱਗ ਗਏ। ਅਬ ਤੂੰ ਹੀ ਮੈਂ ਨਾਹੀਂ, ਹੁਣ ਸਿਰਫ ਤੂੰ ਹੀ ਤੂੰ ਨਜ਼ਰ ਆਉਣਾ ਏ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਦਾਤਾ ਜੀ, ਹਉਮੈ ਹੰਗਤਾ ਅੰਦਰੋਂ ਖਤਮ ਹੋ ਗਈ, ਹੁਣ ਜਿੱਧਰ ਦੇਖਦੇ ਹਾਂ ਜਤ ਦੇਖਾਂ ਤਤ ਤੂੰ, ਮੇਰਾ ਮੁਝ ਮੈਂ ਕੁਝ ਵੀ ਨਹੀਂ ਰਿਹਾ ਸਾਡੇ ਅੰਦਰ, ਨਾ ਹਉਮੈ ਰਹੀ, ਨਾ ਮਾਣ ਰਿਹਾ, ਨਾ ਹੰਕਾਰ ਰਿਹਾ ਏ। ਹੁਣ ਮਾਲਕ ਜੀ, ਜਿਸ ਵੀ ਘੱਟ ਦੇ ਵਿੱਚ ਦੇਖਦੇ ਹਾਂ ਤੁਹਾਡਾ ਹੀ ਸਰੂਪ ਨਜ਼ਰ ਆਉਂਦਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਕਿਉਂਕਿ ਜਦੋਂ ਅੰਦਰ ਨਿਰਮਲ ਹੋ ਜਾਵੇ, ਸੂਕਸ਼ਮ ਦੇ ਵਿੱਚ ਸਾਡੀ ਚੇਤਨ ਛਤਾ ਚਲੀ ਜਾਵੇ, ਉਦੋਂ ਫਿਰ ਤੂੰ ਹੀ ਤੂੰ ਦਾ ਜਸ ਨਿਕਲਦਾ ਹੈ ਮੂੰਹ ਦੇ ਵਿੱਚ। ਕਲੰਗੀਧਾਰ ਗੁਰੂ ਗੋਬਿੰਦ ਸਿੰਘ ਮਹਾਰਾਜ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਉਹਨਾਂ ਨੇ ਸਾਡੇ ਤੇ ਬੜੀ ਬਖਸ਼ਿਸ਼ ਕੀਤੀ ਹੈ ਪਿਆਰਿਓ। ਸੱਚੇ ਪਾਤਸ਼ਾਹ ਨੇ ਦਸਮ ਗ੍ਰੰਥ ਦੀ ਬਾਣੀ ਰਚ ਕੇ ਸਾਡੇ ਤੇ ਬਹੁਤ ਵੱਡਾ ਪਰ ਉਪਕਾਰ ਕੀਤਾ ਹੈ। ਹੁਣ ਜਿਹੜੀਆਂ ਅਸੀਂ ਖੰਡੇ ਬਾਟੇ ਦੀ ਪਹੁਲ ਤਿਆਰ ਕਰਨ ਵੇਲੇ ਪੰਜ ਬਾਣੀਆਂ ਦਾ ਜਾਪ ਕਰਦੇ ਹਾਂ, ਉਹਨਾਂ ਪੰਜ ਬਾਣੀਆਂ ਦੇ ਵਿੱਚ ਤਿੰਨ ਬਾਣੀਆਂ ਕਲਗੀਧਰ ਮਹਾਰਾਜ ਦੀਆਂ ਪੜ੍ਹੀਆਂ ਜਾਂਦੀਆਂ ਨੇ। ਅੰਮ੍ਰਿਤ ਵੇਲੇ ਨਿਤਨੇਮ ਹੁੰਦਾ ਗੁਰਦੁਆਰਾ ਸਾਹਿਬ, ਪੰਜ ਬਾਣੀਆਂ ਦਾ ਨਿਤਨੇਮ ਹੁੰਦਾ, ਤਿੰਨ ਬਾਣੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਪੜ੍ਹੀਆਂ ਜਾਂਦੀਆਂ ਨੇ। ਜਾਪ ਸਾਹਿਬ, ਤਵੈ ਪ੍ਰਸਾਦ ਸਵਈਏ, ਚੌਪਈ ਸਾਹਿਬ, ਸੰਧਿਆ ਵੇਲੇ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਅੱਧੀ ਰਹਿਰਾਸ ਦੀ ਬਾਣੀ ਕਲਗੀਧਰ ਮਹਾਰਾਜ ਦੀ ਰਚੀ ਹੋਈ ਹੈ। ਚੌਪਈ ਸਾਹਿਬ ਰਹਿਰਾਸ ਸਾਹਿਬ ਦੇ ਵਿੱਚ ਵੀ ਆਉਂਦਾ ਹੈ। ਅਕਾਲ ਉਸਤਤ ਦੀ ਬਾਣੀ ਕੁਝ ਬਾਣੀ ਕਹਿੰਦੇ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਚੀ ਹੈ, ਕੁਝ ਬਾਣੀ ਪਾਉਂਟਾ ਸਾਹਿਬ ਦੀ ਧਰਤੀ ਤੇ ਰਚੀ ਹੈ। ਅਕਾਲ ਉਸਤਤ ਦੀ ਬਾਣੀ ਹੈ ਜਿਹੜੀ, ਇਹ ਪਾਉਂਟਾ ਸਾਹਿਬ ਦੀ ਧਰਤੀ ਤੇ ਰਚੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਅਕਾਲ ਉਸਤ ਦੇ ਅੰਦਰ ਹੀ ਇਹ ਬਾਣੀਆਂ ਆ ਜਾਂਦੀਆਂ ਨੇ, ਤਵੈ ਪ੍ਰਸਾਦ ਸਵਈਏ, ਸਰਾਵਕ ਸੁਧ ਸਮੂਹ ਸੰਧਾਨ ਕੇ, ਦੇਖ ਫਿਰਿਓ ਘਰ ਯੋਗ ਜਤੀ ਕੇ। ਇਹ ਬਾਣੀ ਕਲਗੀਧਰ ਮਹਾਰਾਜ ਜੀ ਦੀ ਹੈ, ਇਹ ਅਕਾਲ ਉਸਤ ਦੇ ਅੰਦਰ ਹੀ ਆ ਜਾਂਦੀਆਂ ਨੇ, ਭਾਵ ਅਕਾਲ ਪੁਰਖ ਦੀ ਉਸਤਤ ਕਰਨੀ। ਪਾਉਂਟਾ ਸਾਹਿਬ ਦੀ ਧਰਤੀ ਤੇ ਕਲਗੀਧਰ ਮਹਾਰਾਜ ਬਾਣੀ ਰਚ ਰਹੇ ਸੀ ਤੇ ਸ਼ਹੀਦ ਭਾਈ ਮਣੀ ਸਿੰਘ ਜੀ ਲਿਖਦੇ ਪਏ ਸੀ।
ਤੇ ਕਹਿੰਦੇ ਕਲਗੀਧਰ ਮਹਾਰਾਜ ਜੀ ਉਸ ਅਕਾਲ ਦੀ ਉਸਤਤ ਕਰਦੇ ਕਰਦੇ ਵਿਸਮਾਦ ਵਿੱਚ ਚਲੇ ਗਏ, ਸੁਰਤ ਪਰਮਾਤਮਾ ਦੇ ਨਾਲ ਜੁੜ ਗਈ, ਸਮਾਧੀ ਲੱਗ ਗਈ ਕਲਗੀਧਰ ਮਹਾਰਾਜ ਜੀ ਦੀ। ਤੂੰ ਹੀ ਸ਼ਬਦ ਉਚਾਰ ਰਹੇ ਸੀ ਕਲਗੀਧਰ ਮਹਾਰਾਜ, ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਏਦਾਂ ਹੀ ਉਚਾਰੀ ਗਏ ਰਸਨਾ ਤੋਂ। ਤੇ ਸ਼ਹੀਦ ਭਾਈ ਮਨੀ ਸਿੰਘ ਜੀ ਲਿਖੀ ਗਏ, ਤੂੰ ਹੀ ਲਿਖੀ ਗਏ, ਉਹ ਕਲਗੀਧਰ ਮਹਾਰਾਜ ਉਚਾਰੀ ਗਏ, ਉਹ ਲਿਖੀ ਗਏ। ਤੇ ਕਹਿੰਦੇ ਮਹਾਂਪੁਰਸ਼ ਮਹਾਤਮਾ ਦੱਸਦੇ ਨੇ 16 ਪਹਿਰ ਕਲਗੀਧਰ ਮਹਾਰਾਜ ਜੀ ਤੂੰ ਹੀ ਬੋਲੀ ਗਏ ਰਸਨਾ ਤੋਂ। ਆਖੋ ਸਤਨਾਮ, 16 ਪਹਿਰ। ਕਈ ਵਿਦਵਾਨ ਏਦਾਂ ਵੀ ਲਿਖਦੇ ਨੇ 16 ਪੰਨੇ ਲਿਖੇ ਗਏ ਸਨ ਤੂੰ ਹੀ ਦੇ। ਤੇ ਜਦੋਂ ਕਲਗੀਧਰ ਮਹਾਰਾਜ ਜੀ ਦੀ ਕਹਿੰਦੇ ਸੁਰਤ ਖੁੱਲੀ, ਅੱਖ ਖੁੱਲੀ, ਤੇ ਕਲਗੀਧਰ ਮਹਾਰਾਜ ਕਹਿੰਦੇ ਭਾਵੇਂ 16 ਪੰਨੇ ਭਰ ਗਏ ਨੇ ਤੂੰ ਹੀ ਲਿਖ ਕੇ, ਇਹ ਤੂੰ ਹੀ 16 ਵਾਰ ਲਿਖ ਦਿਓ, ਬਾਕੀ ਗੁਪਤ ਰੱਖ ਦਿਓ। ਕਲਗੀਧਰ ਮਹਾਰਾਜ ਕਹਿੰਦੇ ਤੂੰ ਹੀ ਉਚਾਰ ਰਹੇ ਸੀ ਗੁਰੂ, ਅੱਜ ਸੱਚੇ ਪਾਤਸ਼ਾਹ ਸਾਨੂੰ ਹੁਕਮਨਾਮੇ ਦੇ ਵਿੱਚ ਇਹੀ ਸਮਝਾ ਰਹੇ ਨੇ, ਅਬ ਤੂੰ ਹੀ ਮੈਂ ਨਾਹੀ। ਭਗਤ ਰਵਿਦਾਸ ਜੀ ਵੀ ਇਹੀ ਕਹਿੰਦੇ ਨੇ, ਜਿੰਨਾ ਸਮਾਂ ਸਾਡੇ ਅੰਦਰ ਹੰਗਤਾ ਹੋ ਮੈਂ ਸੀ, ਦਾਤਾ ਜੀ ਤੁਸੀਂ ਨਹੀਂ ਅੰਦਰ ਦਿਸੇ, ਆ ਜਦੋਂ ਹਉਮੈ ਮਾਣ ਹੰਕਾਰ ਅੰਦਰੋਂ ਖਤਮ ਹੋ ਗਏ, ਹੁਣ ਤੂੰ ਹੀ ਨਜ਼ਰ ਆਉਣਾ ਹੈ ਹਰੇਕ ਪਾਸੇ। ਗੋਬਿੰਦ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਹੁਣ ਤੁਹਾਡੇ ਸਰੂਪ ਤੋਂ ਬਿਨਾਂ ਪਰਮਾਤਮਾ ਜੀ ਸਾਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਮੇਰੇ 'ਚ ਤੇ ਪਰਮਾਤਮਾ 'ਚ ਹੁਣ ਕੋਈ ਭੇਦ ਨਹੀਂ ਰਿਹਾ, ਫਰਕ ਨਹੀਂ ਰਿਹਾ। ਕਿਵੇਂ ਫਰਕ ਨਹੀਂ ਰਿਹਾ, ਅਗਲੀ ਪੰਕਤੀ ਵਿੱਚ ਸਮਝਾਉਂਦੇ ਨੇ। ਅਨਲ ਅਗਮ ਜੈਸੇ ਲਹਿਰ ਮੈਂ ਉਹ ਦਦ, ਜਲ ਕੇਵਲ ਜਲ ਮਾਹੀ। ਕਹਿੰਦੇ ਜਿਵੇਂ ਇੱਕ ਸਮੁੰਦਰ ਦੇ ਵਿੱਚੋਂ ਤੇਜ਼ ਹਵਾ ਦੇ ਕਾਰਨ ਕਰਕੇ ਜਦੋਂ ਤੇਜ਼ ਹਵਾ ਚੱਲਦੀ ਹੈ ਤੇ ਤਰੰਗਾਂ ਉੱਠਦੀਆਂ ਨੇ, ਲਹਿਰਾਂ ਉੱਠਦੀਆਂ ਨੇ, ਹਵਾ ਨਾਲ ਉਹ ਪਾਣੀ ਦੇ ਵਿੱਚੋਂ ਲਹਿਰਾਂ ਬਣਦੀਆਂ ਨੇ, ਸਰੂਪ ਪਾਣੀ ਦਾ ਹੀ ਹੈ, ਪਰ ਭਰਮ ਦੀ ਦਸ਼ਾ ਕਰਕੇ ਸਾਨੂੰ ਉਹ ਲਹਿਰਾਂ ਅਲੱਗ ਦਿਸਦੀਆਂ ਨੇ, ਉਹ ਤਰੰਗਾਂ ਵੱਖਰੀਆਂ ਲੱਗਦੀਆਂ ਨੇ, ਭਾਵੇਂ ਉਹ ਪਾਣੀ ਦਾ ਸਰੂਪ ਹੀ ਹੁੰਦਾ। ਜਲ ਕੇਵਲ ਜਲ ਮਾਹੀ, ਕਲਗੀਧਰ ਮਹਾਰਾਜ ਨੇ ਅਕਾਲ ਉਸਤਤ ਦੀ ਬਾਣੀ ਦੇ ਵਿੱਚ ਸਾਨੂੰ ਸਮਝਾਇਆ, ਦਸਮ ਗ੍ਰੰਥ ਦੀ ਬਾਣੀ ਵਿੱਚ ਕਹਿੰਦੇ ਜੈਸੇ ਏਕ ਆਗ ਤੇ ਕਨੂਕਾ ਕੋਟ ਆਗ ਉੱਠੇ, ਨਿਆਰੇ ਨਿਆਰੇ ਹੋਏ ਕਹਿ ਫਿਰ ਆਗ ਮੈਂ ਮਿਲਾਹੇਂਗੇ, ਜੈਸੇ ਏਕ ਨਦ ਤੇ ਅਨੇਕ ਤਰੰਗ ਉਪਜਿਤ ਹੈ, ਪਾਣ ਕੇ ਤਰੰਗ ਸਭ ਪਾਣ ਹੀ ਕਹਾਹੇਂਗੇ। ਕਲਗੀਧਰ ਮਹਾਰਾਜ ਕਹਿੰਦੇ ਜਿਵੇਂ ਇੱਕ ਅੱਗ ਮੱਚਦੀ ਹੋਵੇ, ਅੱਗ ਦੀਆਂ ਲਾਟਾਂ ਬਲਦੀਆਂ ਹੋਣ ਤੇ ਉਹ ਅੱਗ ਦੇ ਵਿੱਚੋਂ ਅਨੇਕਾਂ ਤਰੰਗੇ ਤੇ ਪਤੰਗੇ ਉਪਜਦੇ ਨੇ, ਉੱਡਦੇ ਨੇ ਹਵਾ ਦੇ ਵਿੱਚ, ਪਤੰਗੇ ਹੈ ਤੇ ਅੱਗ ਦਾ ਹੀ ਸਰੂਪ ਨਾ। ਨਦੀ ਦੇ ਵਿੱਚੋਂ ਅਨੇਕਾਂ ਤਰੰਗਾਂ, ਜੈਸੇ ਏਕ ਨਦ ਤੇ ਅਨੇਕ ਤਰੰਗ ਉਪਜਿਤ ਹੈ, ਅਨੇਕਾਂ ਲਹਿਰਾਂ ਉੱਠਦੀਆਂ, ਪਰ ਕਹਿੰਦੇ ਪਾਣ ਕੇ ਤਰੰਗ ਸਭ ਪਾਣ ਹੀ ਕਹਾਹੇਂਗੇ। ਹੈ ਤੇ ਉਹ ਵੀ ਪਾਣੀ ਦਾ ਸਰੂਪ, ਪਰ ਸਾਨੂੰ ਭਰਮ ਦੀ ਦਸ਼ਾ ਕਰਕੇ ਵੱਖਰੀਆਂ ਨਜ਼ਰ ਆਉਂਦੀਆਂ ਨੇ। ਇਸ ਕਰਕੇ ਭਗਤ ਰਵਿਦਾਸ ਜੀ ਕਹਿੰਦੇ ਨੇ ਅਨਲ ਅਗਮ ਜੈਸੇ ਲਹਿਰ ਮੈਂ ਉਹ ਦਦ, ਜਲ ਕੇਵਲ ਜਲ ਮਾਹੀ। ਭਰਮ ਦੀ ਦਸ਼ਾ ਵਿੱਚ ਅਸੀਂ ਆ ਸਰੀਰ ਨੂੰ ਆਪਣਾ ਕਰਕੇ ਮੰਨ ਲੈਂਦੇ ਹਾਂ, ਤੇ ਜਦੋਂ ਕਹਿੰਦੇ ਪਰਮਾਤਮਾ ਨੇ ਅੰਦਰੋਂ ਹਉਮੈ ਮਾਣ ਹੰਕਾਰ ਭਰਮ ਖਤਮ ਕਰ ਦਿੱਤਾ, ਤੇ ਕਹਿੰਦੇ ਹੁਣ ਉਹੀ ਪਰਮਾਤਮਾ ਘੱਟ ਘੱਟ ਦੇ ਵਿੱਚ ਵਸਦਾ ਨਜ਼ਰ ਆਉਂਦਾ ਹੈ। ਹੁਣ ਇਹ ਨਹੀਂ ਮੈਂ ਕਹਿੰਦਾ ਵੀ ਆਹ ਸਰੀਰ ਮੇਰਾ ਹੈ, ਹੁਣ ਭਗਤ ਰਵਿਦਾਸ ਜੀ ਕਹਿੰਦੇ ਅਸੀਂ ਇਹ ਕਹਿਣੀ ਆ ਇਹਦੇ ਅੰਦਰ ਵੀ ਪਰਮਾਤਮਾ ਦੀ ਚੇਤਨ ਸੱਤਾ ਹੈ, ਪਰਮਾਤਮਾ ਦੀ ਅੰਸ਼ ਹੈ ਬੰਦਿਆ ਤੂੰ, ਕਿਉਂਕਿ ਬੰਦਾ ਮੰਨੀ ਬੈਠਾ ਵੀ ਆਹ ਸਰੀਰ ਮੇਰਾ ਹੈ, ਸਰੀਰ ਸੱਚ ਹੈ, ਪਰ ਸੱਚ ਨਹੀਂ ਹੈ ਸਰੀਰ, ਜਰੇ ਜਰੇ ਵਿੱਚ ਪਰਮਾਤਮਾ ਦੀ ਚੇਤਨ ਸੱਤਾ ਹੈ। ਇਸ ਕਰਕੇ ਭਗਤ ਰਵਿਦਾਸ ਜੀ ਕਹਿੰਦੇ ਸਾਡੀ ਹਉਮੈ ਦੇ ਕਰਕੇ, ਹੰਗਤਾ ਦੇ ਕਰਕੇ ਸਾਨੂੰ ਆਪਣਾ ਸਰੀਰ ਵੱਖਰਾ ਨਜ਼ਰ ਆਉਂਦਾ ਹੈ। ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ, ਹੇ ਮੇਰੇ ਮਾਧਵ। ਮਾਧਵ ਸ਼ਬਦ ਦਾ ਮਤਲਬ ਹੁੰਦਾ ਪਿਆਰਾ, ਹੇ ਮੇਰੇ ਪਿਆਰੇ ਪਰਮਾਤਮਾ ਜੀ, ਵਾਹਿਗੁਰੂ ਜੀ, ਸਾਡੇ ਜੀਵਾਂ ਦੇ ਵੱਸ ਕੁਝ ਨਹੀਂ ਹੈ, ਭਰਮ ਹੀ ਐਸਾ ਪਿਆ ਹੋਇਆ ਹੈ, ਕੈਸਾ ਜੈਸਾ ਮਾਨੀਏ, ਜਿਹੋ ਜਿਹਾ ਅਸੀਂ ਦੁਨੀਆਂ ਨੂੰ ਮੰਨੀ ਬੈਠੇ ਹਾਂ, ਹੋਏ ਨਾ ਤੈਸਾ, ਐਸੀ ਦੁਨੀਆਂ ਹੈ ਨਹੀਂ, ਅਸੀਂ ਸੱਚ ਜਾਣ ਕੇ ਬਹਿ ਗਏ ਹਾਂ ਦੁਨੀਆਂ ਨੂੰ ਵੀ ਦੁਨੀਆਂ ਸੱਚ ਹੈ, ਸਦੀ ਵੀ ਰਹਿਣੀ ਹੈ। ਪਰ ਭਗਤ ਰਵਿਦਾਸ ਜੀ ਕਹਿੰਦੇ ਸੱਚੇ ਪਾਤਸ਼ਾਹ ਜੀ, ਉਹ ਆ ਦੁਨੀਆਂ ਦੇ ਜਿੰਨੇ ਵੀ ਜੀਵ ਸਰੀਰਾਂ ਦੇ ਕਰਕੇ ਚਾਹੇ ਵੱਖਰੇ ਨਜ਼ਰ ਆਉਂਦੇ ਨੇ,
ਭਰਮ ਦੀ ਦਸ਼ਾ ਕਰਕੇ ਵੱਖਰੇ ਨਜ਼ਰ ਆਉਂਦੇ ਨੇ ਪਰ ਜਦੋਂ ਅੰਤਰੀਵ ਤੌਰ ਤੇ ਆਤਮਕ ਤੌਰ ਤੇ ਸਮਝ ਲੈ ਕੇ ਦੇਖਦੇ ਆ ਦਾਤਾ ਜੀ ਹਰੇਕ ਜਰੇ ਜਰੇ ਦੇ ਵਿੱਚ ਤੁਹਾਡੀ ਹੀ ਸ਼ਕਤੀ ਵਰਤ ਰਹੀ ਹੈ ਤੁਹਾਡੀ ਹੀ ਸਤਾ ਵਰਤ ਰਹੀ ਹੈ। ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਉਦਾਹਰਣ ਦਿੰਦੇ ਨੇ ਭਗਤ ਰਵਿਦਾਸ ਜੀ ਇੱਕ ਰਾਜੇ ਦੀ। ਨਰਪਤ ਦਾ ਮਤਲਬ ਨਰਾਂ ਦਾ ਪਤੀ ਰਾਜਾ ਹੁੰਦਾ ਜਿਹੜਾ। ਕਹਿੰਦੇ ਇੱਕ ਰਾਜਾ ਸੀ ਨਰਪਤ ਏਕ ਸਿੰਘਾਸਨ ਸੋਇਆ ਸੋਨੇ ਦੇ ਪਲੰਘ ਤੇ ਸੁੱਤਾ ਪਿਆ ਇਹ ਰਾਜਾ। ਸੁਪਨਾ ਆਇਆ ਰਾਜੇ ਨੂੰ। ਕੈਸਾ ਸੁਪਨਾ ਆਇਆ? ਸੁਪਨੇ ਦੇ ਵਿੱਚ ਕਹਿੰਦੇ ਮੰਗਤਾ ਬਣ ਕੇ ਮੰਗ ਰਿਹਾ ਹੈ ਆਖੋ ਸਤਨਾਮ ਹੈ ਰਾਜਾ ਪਰ ਭਰਮ ਦੀ ਦਸ਼ਾ ਇਸੀ ਜਿਹੜੀ ਅਸੀਂ ਮੰਨੀ ਬੈਠੇ ਹਾਂ। ਉਹ ਰਾਜਾ ਕਹਿੰਦੇ ਸੋਨੇ ਦੇ ਪਲੰਘ ਤੇ ਸੁੱਤਾ ਪਿਆ ਪਰ ਸੁਪਨਾ ਐਸਾ ਆਇਆ ਵੀ ਭਿਖਾਰੀ ਬਣ ਗਿਆ ਹੱਥ ਦੇ ਵਿੱਚ ਡੰਗ ਡੋਰੀ ਫੜ ਕੇ ਦਰ ਦਰ ਤੇ ਮੰਗਦਾ ਪਿਆ ਮੰਗਤਿਆਂ ਵਾਂਗ ਪਾਟੇ ਕੱਪੜੇ ਪਾਏ ਹੋਏ ਨੇ। ਪਰ ਜੋ ਰਾਜਾ ਸੁਪਨੇ ਦੇ ਵਿੱਚ ਮੰਨੀ ਬੈਠਾ ਉਹ ਸੱਚ ਤੇ ਨਹੀਂ ਨਾ ਕਿਉਂਕਿ ਸੁਪਨਾ ਹੁੰਦਾ ਜਿਹੜਾ ਉਹ ਸੱਚ ਨਹੀਂ ਹੁੰਦਾ। ਕਈ ਵਾਰ ਸਾਨੂੰ ਸੁਪਨਾ ਆ ਰਿਹਾ ਹੁੰਦਾ ਸੁਪਨੇ ਦੇ ਵਿੱਚ ਅਸੀਂ ਰੋ ਰਹੇ ਹੁੰਦੇ ਹਾਂ ਸੁਪਨੇ ਦੇ ਵਿੱਚ ਇੰਨਾ ਕੁ ਅਸੀਂ ਲੀਨ ਹੋ ਜਾਂਦੇ ਹਾਂ ਵੀ ਉਹਨੂੰ ਸੱਚ ਮੰਨ ਲੈਂਦੇ ਹਾਂ ਕਿਉਂਕਿ ਅਸੀਂ ਸੁਪਨੇ ਨੂੰ ਝੂਠ ਨਹੀਂ ਮੰਨਦੇ ਜਦੋਂ ਸੁਪਨਾ ਆ ਰਿਹਾ ਹੁੰਦਾ ਵੀ ਇਹ ਨਹੀਂ ਸਮਝ। ਜਦੋਂ ਬੰਦੇ ਦੀ ਸੂਖਸ਼ਮ ਸੁਰਤ ਹੋ ਜਾਵੇ ਰੱਬ ਦੇ ਪਿਆਰੇ ਹੁੰਦੇ ਨੇ ਜਿਹੜੇ ਉਹਨਾਂ ਨੂੰ ਸੁਪਨਾ ਵੀ ਆਵੇ ਉਹ ਸਮਝ ਜਾਂਦੇ ਨੇ ਉਹ ਜਾਣ ਲੈਂਦੇ ਨੇ ਵੀ ਇਹ ਸੁਪਨਾ ਹੈ। ਪਰ ਸਾਡੇ ਵਰਗੇ ਕਲਯੁਗੀ ਜੀਵਾਂ ਨੂੰ ਸਮਝ ਨਹੀਂ ਪੈਂਦੀ ਅਸੀਂ ਸੱਚ ਮੰਨ ਲੈਂਦੇ ਵੀ ਸੱਚ ਹੈ। ਸੁਪਨੇ ਦੇ ਵਿੱਚ ਰੋ ਰਹੇ ਹੁੰਦੇ ਆ ਤੇ ਜਦੋਂ ਅੱਖ ਖੁੱਲਦੀ ਆ ਕਈ ਵਾਰ ਦੇਖਦੇ ਹਾਂ ਅੱਖਾਂ ਦੇ ਵਿੱਚੋਂ ਹੰਝੂ ਆਏ ਹੁੰਦੇ ਨੇ ਕਿਉਂ ਅਸੀਂ ਸੱਚ ਮੰਨ ਲੈਂਦੇ ਸੁਪਨੇ ਨੂੰ। ਕਈ ਵਾਰ ਸੁਪਨੇ ਦੇ ਵਿੱਚ ਐਸੀ ਹਾਲਤ ਬਣ ਜਾਂਦੀ ਹੈ ਇਹੋ ਜਿਹਾ ਭੈ ਆਉਂਦਾ ਇਹੋ ਜਿਹਾ ਡਰ ਆਉਂਦਾ ਏ ਤੇ ਬੰਦੇ ਨੂੰ ਸੁਪਨੇ ਦੇ ਵਿੱਚ ਤਰੇਲੀਆਂ ਆਈਆਂ ਹੁੰਦੀਆਂ ਨੇ। ਸੁਪਨੇ ਦੇ ਵਿੱਚ ਚਾਹੇ ਤਰੇਲੀਆਂ ਆ ਰਹੀਆਂ ਭਾਵੇਂ ਬੰਦਾ ਏਸੀ ਵਾਲੇ ਕਮਰੇ 'ਚ ਕਿਉਂ ਨਾ ਪਿਆ ਹੋਵੇ ਸੱਚਮੁੱਚ ਬੰਦੇ ਨੂੰ ਤਰੇਲੀਆਂ ਆ ਜਾਂਦੀਆਂ ਕਿਉਂਕਿ ਸੱਚ ਜਾਣ ਲੈਂਦਾ ਬੰਦਾ ਸੁਪਨਾ। ਇਸ ਕਰਕੇ ਕਹਿੰਦੇ ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਉਹ ਰਾਜਾ ਸੁਪਨੇ ਦੇ ਵਿੱਚ ਭਿਖਾਰੀ ਬਣ ਕੇ ਮੰਗਤਾ ਬਣ ਕੇ ਮੰਗ ਰਿਹਾ ਤੇ ਕਹਿੰਦੇ ਜਦੋਂ ਅੱਖ ਖੁੱਲ੍ਹੀ ਫਿਰ ਆਸੇ ਪਾਸੇ ਦੇਖਦਾ ਵੀ ਮੇਰਾ ਪਲੰਘ ਹੈ ਇਹ ਝੂਠ ਸੀ ਸੁਪਨਾ। ਅੱਗੇ ਮਹਾਰਾਜ ਦੱਸਦੇ ਨੇ ਅਛਤ ਰਾਜ ਬਿਛਰਤ ਦੁੱਖ ਪਾਇਆ ਸੋਗਤ ਭਈ ਹਮਾਰੀ। ਰਾਜ ਭਾਗ ਹੁੰਦਿਆਂ ਸੁਣਦਿਆਂ ਸੁਪਨੇ ਦੇ ਵਿੱਚ ਭਿਖਾਰੀ ਬਣ ਕੇ ਰਾਜਾ ਪਛਤਾ ਰਿਹਾ ਹੈ। ਅਛਤ ਰਾਜ ਹੈ ਪਰ ਕਹਿੰਦੇ ਬਿਛਰਤ ਦੁੱਖ ਪਾਇਆ ਰਾਜ ਭਾਗ ਤੋਂ ਸੁਪਨੇ ਦੇ ਵਿੱਚ ਵਿਛੜ ਕੇ ਦੁਖੀ ਹੋ ਰਿਹਾ ਰਾਜਾ। ਸੋਗਤ ਭਈ ਹਮਾਰੀ ਕਹਿੰਦੇ ਉਹ ਹਾਲਤ ਸਾਡੀ ਹੈ। ਮਹਾਰਾਜ ਕਹਿੰਦੇ ਆ ਸੰਸਾਰ ਇੱਕ ਸੁਪਨੇ ਦੀ ਨਿਆਈ ਹੈ। ਬੰਦਾ ਭਰਮ ਦੀ ਨੀਂਦ ਦੇ ਵਿੱਚ ਸੁੱਤਾ ਪਿਆ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਪਿਆ ਪਰ ਕਹਿੰਦੇ ਜਿਸ ਦਿਨ ਅਵਿਦਿਆ ਦੀ ਨੀਂਦ ਵਿੱਚੋਂ ਜਾਗੇਗਾ ਫਿਰ ਹਰੇਕ ਜਰੇ ਜਰੇ ਵਿੱਚ ਰੱਬ ਵਸਦਾ ਨਜ਼ਰ ਆਵੇਗਾ। ਹੁਣ ਸਾਨੂੰ ਹਰੇਕ ਦਾ ਸਰੀਰ ਵੱਖਰਾ ਨਜ਼ਰ ਆਉਂਦਾ ਫਲਾਨਾ ਬੰਦਾ ਉਹਦਾ ਨਾਮ ਫਲਾਨਾ ਸਿਉਂ ਹੈ ਉਹਨਾਂ ਦਾ ਘਰ ਫਲਾਨੀ ਜਗ੍ਹਾ ਤੇ ਹੈ ਫਲਾਨੇ ਦਾ ਪੁੱਤ ਹੈ। ਹੁਣ ਤੇ ਸਾਨੂੰ ਇਹ ਦਸ਼ਾ ਨਜ਼ਰ ਆਉਂਦੀ ਹੈ ਪਰ ਕਹਿੰਦੇ ਜਦੋਂ ਅਵਿਦਿਆ ਦੀ ਨੀਂਦ ਵਿੱਚੋਂ ਜਾਗ ਗਏ ਭਰਮ ਦੀ ਨੀਂਦ ਵਿੱਚੋਂ ਜਾਗ ਗਏ ਭਗਤ ਰਵਿਦਾਸ ਜੀ ਕਹਿੰਦੇ ਉਦੋਂ ਫਿਰ ਹਰੇਕ ਸਰੀਰ ਦੇ ਵਿੱਚ ਪਰਮਾਤਮਾ ਹੀ ਨਜ਼ਰ ਆਵੇ। ਅਛਤ ਰਾਜ ਬਿਛਰਤ ਦੁੱਖ ਪਾਇਆ ਸੋਗਤ ਭਈ ਹਮਾਰੀ। ਰਾਜ ਪੁਯੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ। ਕਹਿੰਦੇ ਖੇਡ ਸਾਰੀ ਰੱਸੀ ਤੇ ਸੱਪ ਦੀ ਹੈ। ਭਰਮ ਦੀ ਦਸ਼ਾ ਦੇ ਵਿੱਚ ਹਨੇਰੇ ਵਿੱਚ ਰੱਸੀ ਪਈ ਹੋਵੇ ਤੇ ਉਹ ਵੀ ਸੱਪ ਲੱਗਦੀ ਹੈ ਸਾਨੂੰ ਉਹਦੇ ਵਿੱਚ ਵੀ ਸੱਪ ਨਜ਼ਰ ਆਉਂਦਾ ਭਰਮ ਦੇ ਵਿੱਚ। ਤੇ ਕਹਿੰਦੇ ਜਦੋਂ ਪਰਮਾਤਮਾ ਨੇ ਗਿਆਨ ਦਾ ਚਾਨਣ ਕਰ ਦਿੱਤਾ ਤੇ ਉਦੋਂ ਆ ਸੁਪਨਾ ਸੰਸਾਰ ਹੈ ਜਿਹੜਾ ਇਹ ਵੀ ਸਾਨੂੰ ਝੂਠ ਲੱਗੇਗਾ ਇਹ ਵੀ ਸਾਨੂੰ ਇੱਕ ਸੁਪਨੇ ਦੀ ਨਿਆਈ ਲੱਗੇਗਾ। ਇਸ ਕਰਕੇ ਗੁਰਦੇਵ ਭਗਤ ਰਵਿਦਾਸ ਜੀ ਕਹਿੰਦੇ ਨੇ ਰਾਜ ਭੁਯੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ। ਹੁਣ ਪਰਮਾਤਮਾ ਨੇ ਸਾਨੂੰ ਜਨਾ ਦਿੱਤਾ ਜਿਹੜੀ ਸੁਪਨ ਭਰਮ ਦੀ ਦਸ਼ਾ ਦੇ ਵਿੱਚ ਰੱਸੀ ਸੱਪ ਲੱਗਦੀ ਸੀ ਪਰਮਾਤਮਾ ਨੇ ਗਿਆਨ ਦਾ ਚਾਨਣ ਕਰਕੇ ਸਾਨੂੰ ਸਮਝਾ ਦਿੱਤਾ ਵੀ ਇਹ ਰੱਸੀ ਰੱਸੀ ਹੈ ਸੱਪ ਨਹੀਂ ਹੈ।
जिन्हों तू सच मनी बैठा सी भी सप है ये झूठ है, वो परमात्मा ने जना दिता ये संसार है जिहड़ा सारा झूठा है, ये अखीर नू सब खत्म हो जाना बिनसन जान वाला है। इस करके भगत जी कहिंदे ने अब कछ मरम जनाया, वो परमात्मा ने साडे अंदर ज्ञान दा चानन करके सानू जना दिता है, समझा दिता है। अनक कटक जैसे भूल परे अब कहते कहन न आया। कहिंदे अनेकां सोने दे कड़े होण, जदों कड़े सी वखो वखरे नजर आउंदे सी वी आ कड़े दा आ डिजाइन, आ कड़े दा आ डिजाइन, पर कहिंदे जदों सुनार ने कोठाली दे विच पा के अग वाली थले वो एक रूप हो गया। हुण ये नहीं कह सकते भी ये सोने दे कड़े वखरे ने। भगत रविदास जी कहिंदे शरीरां करके जदों भरम दी दशा सी असीं सारे वखो वखरे नजर आउंदे सी, कहिंदे जदों परमात्मा ने जना दिता भेद, हुण कहिंदे ओह परमात्मा ते साडे विच कोई भेद नहीं रहा। अब कछ मरम जनाया अनक कटक जैसे भूल परे अब कहते कहन ना आया। चाहे हुण कहना भी चाहिए भी परमात्मा दे परमा बंदे दे स्वरूप जिहड़े ने बंदे दे शरीर ने जिहड़े ये वखो वखरे ने ये असीं हुण कह नहीं सकते। सर्वे एक अनेकै स्वामी सब घट भोग वै सोई, वो परमात्मा सारियां दे अंदर वसदा है, इको परमात्मा दी चेतना है ते सारियां घटां दे विच वस के वो परमात्मा भोगां नूं भोग रहा है। कहे रविदास हाथ पै नेरै सहजे होए सो होई। लास्ट पंक्ति दे विच भगत रविदास जी कहिंदे ने वो परमात्मा ने सानू हुण इन्ना क जना दिता, इन्ना क साडे अंदर दृढ़ भरोसा बना दिता कि वो रब है जिहड़ा, वो वाहिगुरु परमात्मा है जिहड़ा, वो हत्थां दे नालों भी नेड़े है। भावें साडे सारियां दे अंदर रब वसदा पर कहिंदे भरम दी दशा करके हंगता दे करके सानू वो परमात्मा अंदर वसदा ही नहीं नजर आउंदा। जदों परमात्मा कृपा करके जना देवे सानू सोझी बख्श देवे, भगत जी कहिंदे कहे रविदास हाथ पै नेरै सहजे होए सो होई। हुण ओह परमात्मा हत्थां दे नालों भी नेड़े नजर आउंदा है, साडे ते ओह परमात्मा दे विच हुण कोई भेद नहीं रहा, कोई अंतर नहीं रहा। एक जोत हो गए आ ज्यों जल मैं जल आए खटाना त्यों ज्योति संग जोत समाना। हुण साडी जोत ओह परमात्मा दे विच अभेद हो गई है, हुण सानू वार वार जूनां दे विच जाण दी लोड़ नहीं है। भगत जी कहिंदे सानू परमात्मा ने अपने चरणां विच जगह दे दित्ती है। धन गुरु ग्रंथ साहिब महाराज जी दी बाणी दे विच वी वेखो, जिन्हां नू दुनिया कहिंदे सी वी इह ते चमियार ने, दुनिया जुट्टियां गंढन वाले ने, ते धन गुरु अर्जन साहिब जी ने कहिंदे उन्हां नू अपनी बाणी दे विच अपनी गुरबाणी दे विच जगह दित्ती। 15 भगतां नू भगत कबीर जी नू लोग नीवी जात वाला जुलाहा कहिंदे सन, ते गुरु साहिब जी ने उन्हां ते ऐसी बख्शिश की, ऐसी वडियाई दित्ती, अपने बराबर बिठाया उन्हां नू। इस करके सत संगत जी ये अज का भगत रविदास जी की रचना तो उचारिया होया हुक्मनामा साहब से आप तशबुद्धि के नाल शब्द की विचार की है। विचारा करदियां तो बोलदियां तो बेअंत प्रकार दियां तमाम भुला गलतियां हो गई होणगियां। संगत अते गुरु बख्शन योग है जी, सारी संगत ने सतगुरां दा प्रसाद प्राप्त करना, नाल नाल सतनाम वाहिगुरु का जाप करना जी।